ਦਰਸ਼ਕੋ ਬ੍ਰੇਕ ਤੋਂ ਬਾਅਦ ਤੁਹਾਡਾ ਸਭ ਦਾ ਭਰਪੂਰ ਸਵਾਗਤ ਹੈ। ਹੁਣ ਆਪਾਂ ਗੱਲਬਾਤ ਕਰਾਂਗੇ ਕਿ ਭਾਰਤ ਦਾ ਸਿਸਟਮ ਕਿਸ ਤਰ੍ਹਾਂ ਦਾ ਬਣਦਾ ਜਾ ਰਿਹਾ ਹੈ ਕਿ ਬੀਜੇਪੀ ਦੇ ਇੱਕ ਆਗੂ ਨੇ ਕਿਹਾ ਹੈ ਕਿ ਜੋ ਆਮ ਆਦਮੀ ਪਾਰਟੀ ਦਾ ਜੋ ਦਿੱਲੀ ਦੀਆਂ ਚੋਣਾਂ ਸਨ ਉਹਨਾਂ ਦਾ ਜਿੱਤਣ ਦਾ ਕਾਰਨ ਇਹ ਸੀ ਕਿ ਉਹਨਾਂ ਨੇ ਹਨੂੰਮਾਨ ਚਾਲੀਸਾ ਪੜਿਆ ਸੀ। ਸੋ ਇਸ ਉੱਪਰ ਆਪਾਂ ਡਾਕਟਰ ਸਾਹਿਬ ਕੋਲ ਉਹਨਾਂ ਦੇ ਵਿਚਾਰ ਸੁਣਨ ਜਾ ਰਹੇ ਹਾਂ। ਮੈਂ ਬਟ ਅਸੀਂ ਇੱਕ ਖਬਰ ਤੁਹਾਡੇ ਨਾਲ ਸਾਂਝੀ ਕਰ ਦੇਣਾ ਚਾਹੁੰਦੇ ਹਾਂ ਕਿ ਜੋ ਸ਼ਾਹੀਨ ਬਾਗ ਦਾ ਜੋ ਰੰਗ ਹੈ ਉਹ ਲੁਧਿਆਣੇ ਵਿੱਚ ਵੀ ਚੜਿਆ। ਸੋ ਉੱਥੇ ਸੈਂਕੜਿਆਂ ਦੀ ਗਿਣਤੀ ਵਿੱਚ ਜੋ CAA ਦੇ ਜੋ ਕਾਨੂੰਨ ਹੈ ਉਸਦੇ ਖਿਲਾਫ ਜੋ ਧਰਨੇ ਰੱਖੇ ਗਏ ਨੇ ਉਸ ਵਿੱਚ ਸੈਂਕੜਿਆਂ ਦੀ ਗਿਣਤੀ ਵਿੱਚ ਜੋ ਲੋਕਾਂ ਨੇ ਉਸ ਵਿੱਚ ਸ਼ਿਰਕਤ ਕੀਤੀ। ਸੋ ਉਸ ਵਿੱਚ ਹਿੰਦੂ ਮੁਸਲਮਾਨ ਔਰ ਸਿੱਖ ਈਸਾਈ ਸਭ ਉਹ ਉਸ ਧਰਨੇ ਵਿੱਚ ਸ਼ਾਮਿਲ ਨੇ। ਸੋ ਹੁਣ ਆਪਾਂ ਡਾਕਟਰ ਸਾਹਿਬ ਕੋਲੋਂ ਉਹਨਾਂ ਦੇ ਵਿਚਾਰ ਸੁਣਦੇ ਹਾਂ। ਜੀ ਡਾਕਟਰ ਸਾਹਿਬ, ਸੋ ਕੀ ਕਹਿਣਾ ਚਾਹੋਗੇ? ਦੇਖੋ, ਕੱਲ੍ਹ ਸਾਡਾ ਪਹਿਲਾ ਸੈਗਮੈਂਟ ਦਿੱਲੀ ਚੋਣਾਂ ਦਾ ਜਿਹੜਾ ਹੈ ਉਹ ਚੀਰਫਾੜ ਸੀ ਕਿ ਕੀ ਹੈ ਸਾਰਾ। ਬਿਲਕੁਲ। ਔਰ ਉਹਦੇ 'ਚ ਅਸੀਂ ਇਹੀ ਕਿਹਾ ਸੀ ਕਿ ਵੀ ਇਹ ਲੜਾਈ ਤਾਂ ਰਾਮ ਵਰਸਸ ਹਨੂੰਮਾਨ ਸੀ, ਰਾਮ ਚੰਦਰ ਦੀ ਹਨੂੰਮਾਨ ਨਾਲ ਸੀ, ਕਿਉਂਕਿ ਬੀਜੇਪੀ ਦਾ ਨਾਰਾ ਜੈ ਸ਼੍ਰੀ ਰਾਮ ਹੈ। ਉਹ ਜਿੱਥੇ ਵੀ ਇਕੱਠੇ ਹੁੰਦੇ ਸੀ ਜੈ ਸ਼੍ਰੀ ਰਾਮ, ਗੁੰਡਾਗਰਦੀ ਕਰਦੇ ਨੇ ਤਾਂ ਵੀ ਜੈ ਸ਼੍ਰੀ ਰਾਮ। ਬਿਲਕੁਲ। ਔਰ ਅਰਵਿੰਦ ਕੇਜਰੀਵਾਲ ਨੇ ਟੀਵੀ ਚੈਨਲ ਦੇ ਉੱਤੇ ਬੈਠ ਕੇ ਵੀ ਹਨੂੰਮਾਨ ਚਾਲੀਸਾ ਸੁਣਾਇਆ। ਕਾਗਜ਼ ਭਰਨ ਤੋਂ ਪਹਿਲਾਂ ਨੋਮੀਨੇਸ਼ਨ ਪੇਪਰ ਵੀ ਹਨੂੰਮਾਨ ਦੇ ਮੰਦਰ ਗਿਆ, ਫਿਰ ਵਾਪਸ ਆ ਕੇ ਵੀ ਗਿਆ, ਜਿੱਤ ਕੇ ਵੀ ਗਿਆ, ਅਤੇ ਜਿਹੜੀ ਉਹਦੀ ਵਿਕਟਰੀ ਸਪੀਚ ਸੀ ਉਹਦੇ 'ਚ ਵੀ ਉਹਨੇ ਕਿਹਾ ਕਿ ਜੀ ਹਨੂੰਮਾਨ ਜੀ ਨੇ ਦਿੱਲੀ ਪਰ ਕਿਰਪਾ ਕਰ ਦੀ ਔਰ ਜੈ ਹਨੂੰਮਾਨ ਨਾਲ ਹੀ ਵੰਦੇ ਮਾਤਰਮ। ਸੋ ਅਸੀਂ ਇਹ ਕਿਹਾ ਸੀ ਕਿ ਇਹ ਜਿਹੜੀ ਜਿੱਤ ਹੈ ਇਹ ਹਨੂੰਮਾਨ ਨੇ ਰਾਮ ਨੂੰ ਚਿੱਤ ਕੀਤਾ। ਅਤੇ ਸਾਡੇ ਰੈਗੂਲਰ ਵਿਊਅਰ ਨੇ ਭਾਈ ਬਾਜ ਸਿੰਘ ਪੰਜਾਬ 'ਚ ਬੈਠੇ, ਉਹਨਾਂ ਨੇ ਇੱਕ ਬੜਾ ਸੋਹਣਾ ਕਿਹਾ। ਉਹਨਾਂ ਨੇ ਕਿਹਾ ਜੀ ਬੇਸ਼ੱਕ ਜਿੱਤਿਆ ਹਨੂੰਮਾਨ ਹੈ, ਪਰ ਹਨੂੰਮਾਨ ਹਮੇਸ਼ਾ ਰਾਮ ਜੀ ਦੀ ਸ਼ਰਨ ਦੇ ਵਿੱਚ ਹੀ ਰਹਿੰਦਾ। ਅਤੇ ਮੈਨੂੰ ਇਹ ਕਾਮੈਂਟ ਬਹੁਤ ਚੰਗਾ ਲੱਗਾ, ਕਿਉਂਕਿ ਅਲਟੀਮੇਟਲੀ ਜਿਹੜੇ ਕੁਛ ਸਾਡੇ ਵੀਰਾਂ ਨੇ ਕਿਹਾ ਕਿ ਵੀ ਆਮ ਆਦਮੀ ਪਾਰਟੀ ਸੀ ਟੀਮ ਹੈ ਹਿੰਦੂਤਵਾ ਦੀ, ਕਿਉਂਕਿ ਕਾਂਗਰਸ ਬੀ ਟੀਮ ਬਣੀ ਹੋਈ ਹੈ, ਅਤੇ ਉਹ ਜਿਹੜਾ ਹੁਣ ਬੇਸ਼ੱਕ ਹਨੂੰਮਾਨ ਵੀ ਹੈ, ਹਨੂੰਮਾਨ ਤਾਂ ਉਹ ਜਿਹੜਾ ਉਹ ਰਾਮ ਦੇ ਲਈ ਹੈ ਔਰ ਉਹਦੇ ਤੋਂ ਹੀ ਉਹ ਸਾਰਾ ਬਣਿਆ ਹੋਇਆ ਕਿ ਭਾਈ ਕੀ ਹੈ ਉਹ ਹੈ। ਤਾਂ ਥੋੜ੍ਹਾ ਜਿਹਾ ਇਹਦੇ 'ਚ ਵਲਗੈਰਿਟੀ ਵੀ ਆ ਜਾਂਦੀ ਹੈ, ਬਟ ਇੱਕ ਕਹਾਣੀ ਹੈ ਕਿ ਵੀ ਕਿਸੇ ਦੀ ਔਰਤ ਚਲੀ ਗਈ ਔਰ ਉਹ ਜਿਹੜਾ ਰਾਮ ਜੀ ਦੇ ਮੰਦਿਰ ਦੇ ਵਿੱਚ ਜਾ ਕੇ ਜਿਹੜਾ ਉਹ ਕਰ ਰਿਹਾ ਪੂਜਾ ਕੋਲੋਂ ਕੋ ਹੋਰ ਲੰਘ ਰਿਹਾ ਸੀ। ਉਹਨੇ ਪੁੱਛਿਆ, ਉਹਨੇ ਕਿਹਾ ਜੀ ਕਾਹਦਾ ਤੂੰ ਕਰਕੇ ਆਇਆ ਪੂਜਾ? ਕਹਿੰਦਾ ਜੀ ਮੇਰੀ ਇਸਤਰੀ ਚਲੀ ਗਈ ਹੈ ਕੋਈ, ਅਤੇ ਮੈਂ ਉਹ ਕਹਿੰਦਾ ਵੀ ਇਹ ਤਾਂ ਵਿਚਾਰੇ ਦੀ ਆਪਣੀ ਜਦੋਂ ਚਲੀ ਗਈ ਸੀ ਉਦੋਂ ਹਨੂੰਮਾਨ ਲਿਆਇਆ ਸੀ, ਵੀ ਹਨੂੰਮਾਨ ਦਾ ਮੰਦਿਰ ਅੱਗੇ ਆ, ਅੱਗੇ ਜਾ ਕੇ ਜਾ ਪੂਜਾ। ਸੋ ਮਤਲਬ ਇਹ ਹੈ ਵੀ ਇਨ ਦਾ ਐਂਡ ਆਫ ਦਾ ਡੇ, ਔਰ ਹਾਲਾਂਕਿ ਇਹ ਹੋਰ ਵੀ ਇੱਕ ਦਿਲਚਸਪ ਕੰਟੈਸਟ ਹੈ, ਜਿਸ ਕੰਟੈਸਟ ਅਸੀਂ ਗੱਲ ਕਰ ਰਹੇ ਹਾਂ ਹਨੂੰਮਾਨ ਦੇ ਹਵਾਲੇ ਨਾਲ। ਹੁਣ ਹਨੂੰਮਾਨ ਦਾ ਸੰਬੰਧ ਬਾਂਦਰਾਂ ਨਾਲ ਹੈ, ਬਾਂਦਰ ਕਲੈਨ ਨਾਲ, ਸ਼੍ਰੀ ਲੰਕਾ, ਜੇ ਇਹਨਾਂ ਦੀ ਅਸੀਂ ਲੰਕਾ ਦੀ ਸਟੋਰੀ ਵੀ ਦੇਖੀਏ ਤੇ ਇਹ ਸਾਰੇ ਜਿਹੜੇ ਨੇ ਉਹ ਵਾਨਰ ਸੈਨਾ, ਵਾਨਰ ਬਾਂਦਰ ਨੂੰ ਕਹਿੰਦੇ ਨੇ, ਉਸਦਾ ਹੀ ਉਹ ਸੀ ਔਰ ਉਹਨੇ ਹੈਲਪ ਕੀਤੀ ਵਾਨਰਾਂ ਨੇ। ਹੁਣ ਇਹ ਉਹਨਾਂ ਨੇ ਜਿਹੜੇ ਮੂਲ ਨਿਵਾਸੀ ਸੀ ਸ਼੍ਰੀ ਲੰਕਾ ਦੇ ਉਹਨਾਂ ਨੂੰ ਹੇਟੜ ਦੇ ਨਾਲ ਇਹਨਾਂ ਨੇ ਵਾਨਰ ਲਫ਼ਜ਼ ਕਿਹਾ ਸੀ, ਜਾਂ ਉਹ ਵਾਕਿਆ ਹੀ ਵਾਨਰ ਸੀ? ਵਾਨਰ ਤਾਂ ਹੋ ਨਹੀਂ ਸਕਦੇ ਵੈਸੇ, ਪਰ ਹਨੂੰਮਾਨ ਪੂੰਛ ਤੋਂ ਬਿਨਾਂ ਤਾਂ ਹਨੂੰਮਾਨ ਨਹੀਂ ਹੈ, ਅਤੇ ਪੂੰਛ ਤਾਂ ਜਿਹੜੀ ਹੈ ਉਹ ਵਾਨਰਾਂ ਦੀ ਹੈ ਜਿਸ ਕਿਸਮ ਦੀ, ਔਰ ਪੂੰਛ ਵੀ ਵੱਡੀ ਹੁੰਦੀ ਹੈ ਔਰ ਇੱਦਾਂ ਦੀ ਪੂੰਛ ਦੱਸਦੇ ਨੇ ਜਿਹਦੇ ਨਾਲ ਲੰਕਾ ਸਾੜਤੀ ਉਹਨੇ ਹਨੂੰਮਾਨ। ਲੇਕਿਨ ਦਿਲਚਸਪ ਗੱਲ ਇਹ ਹੈ ਵੀ ਜਿਸ ਜੈ ਹਨੂੰਮਾਨ ਦੀ ਗੱਲ ਕੇਜਰੀਵਾਲ ਜਾਂ ਦੂਜੇ ਕਰ ਰਹੇ ਨੇ, ਉਸ ਲੰਕਾ ਤੋਂ ਆਉਣ ਵਾਲੇ ਤਾਂ ਹਿੰਦੂਆਂ ਦੇ ਲਈ ਜਿਹੜਾ ਉਹ CAA ਨਹੀਂ ਹੈ, ਸਿਟੀਜ਼ਨਸ਼ਿਪ ਅਮੈਂਡਮੈਂਟ ਐਕਟ, ਬੰਗਲਾਦੇਸ਼, ਅਫਗਾਨਿਸਤਾਨ ਔਰ ਪਾਕਿਸਤਾਨ ਤੋਂ ਆਉਣ ਵਾਲੇ ਹਿੰਦੂਆਂ ਔਰ ਦੂਜਿਆਂ ਲਈ ਹੈ। ਸੋ ਘੱਟੋ ਘੱਟ ਜੇ ਹੁਣ ਕੇਜਰੀਵਾਲ ਨੇ ਹੋਰ ਤਾਂ ਨਹੀਂ ਅਜੇ ਮੂੰਹ ਬੰਦ ਰੱਖਿਆ ਹੋਇਆ CAA 'ਤੇ, ਇੰਨਾ ਹੀ ਕਹਿ ਦੇ ਜੀ ਹਨੂੰਮਾਨ ਜੀ ਦੀ ਕਿਰਪਾ ਨਾਲ ਮੈਂ ਜਿੱਤਿਆ, ਹਨੂੰਮਾਨ ਚਾਲੀਸਾ ਪੜ੍ਹ ਕੇ, ਅਤੇ ਜਿਹੜੇ ਹਨੂੰਮਾਨ ਦੇ ਦੇਸ਼ ਤੋਂ ਆਉਣ ਵਾਲੇ ਨੇ ਉਹਨਾਂ ਨੂੰ ਤਾਂ ਤੁਸੀਂ ਦੇ ਦਿਓ, ਉਹਨਾਂ ਨੂੰ ਵੀ CAA 'ਚ ਲਿਆਓ। ਸੋ ਇੱਕ ਪਾਸੇ, ਲੇਕਿਨ ਜਿਹੜਾ ਅੱਜ ਈਵਨ ਪੋਲੀਟੀਕਲ ਡਿਸਕੋਰਸ ਵੀ ਹੈ, ਤੁਸੀਂ ਇਹ ਦੇਖੋ ਕਿ ਵੀ ਗੱਲ ਇਹ ਨਹੀਂ ਹੈ ਕਿ ਵੀ ਹੁਣ ਜੇ ਉਹਨੂੰ TV 'ਤੇ ਬੈਠੇ ਜਿਹੜਾ ਕੇਜਰੀਵਾਲ ਨੂੰ ਉਹ ਇੰਟਰਵਿਊਰ ਕਹਿ ਰਿਹਾ ਵੀ ਹਨੂੰਮਾਨ ਚਾਲੀਸਾ ਆਉਂਦਾ, ਉਹ ਕਹਿੰਦਾ ਜੀ ਹਾਂ ਮੈਂ ਤਾਂ ਰੋਜ਼ ਪੜ੍ਹਦਾ ਹਾਂ। ਉਹ ਕਿਹਾ ਜੀ ਸੁਣਾਓ, ਸੁਣਾ ਰਿਹਾ। ਹੁਣ ਉਹ ਜੇ ਸੈਟਅਪ ਨਹੀਂ ਸੀ, ਮੈਨੂੰ ਤਾਂ ਪਹਿਲਾਂ ਹੀ ਲੱਗਦਾ ਵੀ ਸੈਟਅਪ ਸੀ, ਕਿਉਂਕਿ ਉਹ ਇਹ ਦੱਸਣਾ ਚਾਹੁੰਦਾ ਸੀ ਕਿ ਮੈਂ ਵੀ ਮਜ਼੍ਹਬੀ ਹਾਂ, ਕੇਜਰੀਵਾਲ ਦੇ ਟਿੱਕਾ ਵੀ ਮੱਥੇ 'ਤੇ ਆ ਗਿਆ,
भगवंत मान गया, उन्हें भी वड्डा टिक्का लाया होया, हुण जदों टिक्का ला के पैग लाएगा वो टिक्के की बेइज्जती है कि कहदी बेइज्जती है, ना सिर ते पग भी रखी, भगत सिंह भी बनया होया, भगत सिंह नू भी हुण टिक्के लाओ उहदी भी पूजा करो थाली च रख के दीवे। सो कुल मिला के यह सारा ही जिहड़ा है इक इस किस्म का फ्रॉड खड़ा कर दिता है इन्होंने। फेथ तुहाडा अपना फेथ है, रब दे नाल तुहाडी सांझ है, कौन किहदी पूजा करदा है कौन, सानू कोई इतराज़ नहीं है, असीं किसे धर्म जां किसे दे इष्ट दी खिलाफ नहीं। पर जदों तुसीं पॉलिटिक्स च लिया के पोलिटिकली इस किस्म के फ्रॉड करोगे, और अज ये स्टेटमेंट रविंदर रैना जम्मू कश्मीर की बीजेपी का प्रेजिडेंट है, प्रेस कॉन्फ्रेंस जो उन्होंने पूछा कि जी ये तुहाडी तां दिल्ली दे विच डिफीट हुई जी आम आदमी पार्टी, और जिहड़ी उहदी एग्जैक्ट स्टेटमेंट है उहदे चों कह रहा है केजरीवाल वन द डेली पोल्स बिकॉज ऑफ हनुमान जी एज ही रिसाइटेड द हनुमान चालीसा एंड वॉज ब्लैस्ड बाई लॉर्ड हनुमान अदरवाइज ही वुड नॉट हैव वन। उन्होंने कहा जो जितना नहीं सी उन्हें, उन्हें तो हनुमान चालीसा पढ़िया। फिर उन पत्रकारों ने पूछा कि भी जे यही गल सी आस्ट वाई द बीजेपी वॉज नॉट ब्लैस्ड डिस्पाइट चैंटिंग जय श्री राम। उन्होंने कहा जी बीजेपी नूं भी इहदा मतलब भी राम की कोई ताकत ही नहीं है। कहिंदा नहीं, वो कहिंदा कि भी राम जी की जिहड़ी ताकत है ना वो पार्लियामेंटरी चोणां वेले सी उहदे च, क्योंकि करोड़ां लोकां ने जय श्री राम कहा। ही सैड पार्टी वन द पार्लियामेंट इलैक्शन विद ए थंपिंग मेजोरिटी अक्रॉस द कंट्री बिकॉज लैक्स ऑफ पार्टी वर्कर्स चैंटड द नेम ऑफ लॉर्ड रामा रिपीटिवली, कि उन्होंने बार बार उहदा नाम लिया इसलिए जड़ा है उन्होंने जितया। और फिर उन्हें कहा कि फॉलोइंग द पार्टीज लैंडस्लाइड विन फॉर सेकंड टर्म केजरीवाल थैंक्ड लॉर्ड हनुमान एंड चैंटेड भारत माता की जय जय एंड वंदे वंदे मातरम। ये बीजेपी चीफ कह रहे हैं। हम तो अंदाजा लाओ कि उत्थे किस किस्म का डिस्कोर्स है और असी कित्थे फिट होंगे। बिल्कुल, और एक पासे तो हिंदुत्ववाद का ये जड़ा डिस्कोर्स और नॉनसेंस जिहड़ी है उन्हें सेंस बनाए जा रहे हैं। वैसे भी गां का मूत्र भी विकदा है, गोहा भी विकदा है, गां का मूत्र उन्होंने पोस्ट ऑफिस दूजे तीजे बेचते हैं, इलाज भी सारा वो होने लग गया, कैंसर भी ठीक हो जाता है। वही कैंपी ने उन्होंने कहा कि गोहा कारा मल दो जो न्यूकलीयर जंग हुई तो जी रेडिएशन है वह अंदर नहीं आ सकती। लेकिन दूसरे पास इस्लामिक माइनोरिटीज इंस्टीट्यूशनज ने ज उन्होंने फेथ ने जा दिया जड़िया ने सैमीनरीज ने उन्होंने किवें बदनाम किया जा रहा है, किस हद तक जाके अज ही जरा गरदारे गिरिराज इन्हों का सेंट्रल मिनिस्टर है उन्हें अज बयान दिता है इस्लामिक सैमीनरी द्योबंद इज गंगोत्री ऑफ टैररिज्म। हूँ ये जी द्योबंद सिलसिला है एक सदिया तो जरा जिदे इस्लामिक थॉट दे नाल जुड़िया होया, क्योंकि ये बरेलवी द्योबंदी इन्हें उन्होंने ये कह रहे हैं कि भी मैं ये दीज पीपल आर नॉट अगेंस्ट ये दे आर अगेंस्ट इंडिया, दिस इज ए काइंड ऑफ खिलाफत मूवमेंट। उन्होंने कहा जी ये जो सी ए के खिलाफ कर रहे हैं ये जड़े ने ये इंडिया के खिलाफ ने, और जिमें 1920 खिलाफत मूवमेंट खड़ी हुई सी खलीफे के हक च उस टाइप की। और कहना मैं बार बार कह रहा कि आतंकवाद की गंगोत्री असल च गंगोत्री है जी जितों गंगा शुरू होंगी है गंगा दरिया वह इतने शिवजी दटावा चो शुरू करते हैं उन्होंने गंगोत्री कहते हैं कि जितों रिवर की बिगनिंग होंगी है। सो ये कह रहे हैं कि जी दहशतगर्दी इस्लाम की है उसकी बिगनिंग ही द्योबंद तो होंगी है और ये गंगोत्री है। और एक पासे तो इन्होंने मिनिस्टर इस हद तक जाके जड़ा वो इस्लाम और उन्होंने इंस्टीट्यूशन बदनाम करने लगे हुए हैं। दूसरे पासे पीसफुल स्टूडेंट्स प्रोटेस्ट शाहीन बाग च भी चल रहा बीबियां दा, जामिया मिलिया इस्लामिया दे स्टूडेंट जिन्हां दे नाल अंदर वड़ के पुलिस ने किन्ना जबर किया है, और यही जबर इस वीकेंड ते उन्हां दीयां गर्ल स्टूडेंट्स दे नाल फिर होया, और ये खबर जिहड़ी कि इन्होंने दबा छड्डी और हुण अज इहनूं ईवन 20 दे करीब जिहड़ियां जामिया दे स्टूडेंट्स ने जिन्हां चों बहुत सारे हॉस्पिटल चों निकल के आए ने उन्होंने जड़ा मीडिया कॉन्फ्रेंस की। जामिया स्टूडेंट्स एलेज कॉप्स किक्ड देम इन प्राइवेट पार्ट्स टोर देयर हिजाब ड्यूरिंग फेबरवरी 10 प्रोटेस्ट। ये परसों की गल है। और एक ग्रुप ऑफ जामिया मिलिया इस्लामिया स्टूडेंट्स ऑन वेनसडे एक्यूज पुलिस ऑफ हैविंग किक्ड देम इन द प्राइवेट पार्ट्स
tore their clothes and hijabs and abused them when they tried to march to parliament on February 10 against CAA. ਉਹਨਾਂ ਦੀਆਂ ਹਰਕਤਾਂ ਨੇ ਹੰਡਰਡਸ ਆਫ ਜਾਮੀਆ ਸਟੂਡੈਂਟਸ ਜਦੋਂ ਬਾਹਰ ਨਿਕਲੇ ਪੁਲਿਸ ਨੇ ਉਹਨਾਂ ਨੂੰ ਰੋਕਿਆ ਔਰ ਅੱਜ 20 ਸਟੂਡੈਂਟਸ ਨੇ ਮੀਡੀਆ ਦੇ ਸਾਹਮਣੇ ਕਿਹਾ ਦੇ ਸੈਡ ਦੇ ਵਰ ਸਟਾਪਡ ਨੀਅਰ ਦਾ ਹੋਲੀ ਫੈਮਿਲੀ ਹਾਸਪਿਟਲ ਵੇਅਰ ਪੁਲਿਸ ਅਲੈਜਲੀ ਥਰੈਸ਼ ਦੈਮ ਵਿਦ ਦੇਅਰ ਬੂਟਸ ਬੈਟਨਸ ਫਲੈਸ਼ ਰੋਡਸ ਐਂਡ ਸਟੀਲ ਗੇਅਰ ਦੇ ਵਰ ਵੇਅਰਿੰਗ ਜੀ ਉਹ ਸਾਰੇ ਦੇ ਨਾਲ ਉਹਨਾਂ ਨੂੰ ਮਾਰਿਆ ਔਰ ਐਟਲੀਸਟ 23 ਪੀਪਲ ਵਰ ਟੇਕਨ ਟੂ ਅਲ ਸ਼ਫਾ ਐਂਡ ਅਨਸਾਰੀ ਹਾਸਪਿਟਲਸ ਫਾਰ ਟ੍ਰੀਟਮੈਂਟ The students were speaking to the media. The female students claimed police kicked them in their private parts, stood on their thighs and tore their hijabs. Dekho. A Delhi di police, jehdi Amit Shah de thalle hai, aur main is da full jehda version hai aaj Ravish Kumar ne apna show hi is de utte kita hai. Aur oh sunya nahi si students samne ne, oh jivein oh bachiyan bayan kar rahiyan ne, lagda nahi ki assi 21ਵੀਂ ਸਦੀ 'ਚ ਔਰ ਜਿੱਥੇ ਹੁਣ ਟਰੰਪ ਚੱਲਿਆ ਔਰ ਉਹ ਉਹਨੂੰ ਕਹਿ ਰਿਹਾ ਜੀ ਪਲੂਰਲਿਜ਼ਮ ਐਂਡ ਗ੍ਰੇਟ ਡੈਮੋਕ੍ਰੇਸੀ ਇਸ ਸਾਰੇ ਦੇ ਥੱਲੇ ਔਰ ਇਹ ਇੱਕ ਫਰੰਟ 'ਤੇ ਨਹੀਂ ਸਭ ਪਾਸੇ ਚੱਲ ਰਿਹਾ ਹੁਣ ਤਮਿਲਨਾਡ ਅਸੀਂ ਜਦੋਂ ਸਾਊਥ ਦੀ ਗੱਲ ਕਰਦੇ ਹਾਂ ਬਹੁਤ ਵਾਰ ਹੁੰਦਾ ਕਿ ਜੀ ਸਾਊਥ ਦੇ ਵਿੱਚ ਇੱਕ ਡਿਫਰੈਂਟ ਕਲਚਰ ਹੁਣ ਉੱਥੇ ਉਹਨਾਂ ਨੇ ਜਿਹੜੀਆਂ ਉਹਨਾਂ ਦੀਆਂ ਟੈਕਸਟ ਬੁੱਕਸ ਨੇ ਉਹਦੇ 'ਚ ਇੱਕ ਸੈਂਟੈਂਸ ਹੈ 10th ਲੈਵਲ ਦੀ ਕਿ ਹਿੰਦੂ ਮਹਾਂਸਭਾ ਐਂਡ RSS took a pronounced anti-Muslim stance in the 10th standard social science textbook. ਜ਼ਾਹਰ ਹੈ ਇਹਨਾਂ ਦਾ ਜਨਮ ਹੀ ਮੁਸਲਮਾਨ ਵਿਰੋਧੀ ਹੋਇਆ RSS ਦਾ ਵੀ ਹਿੰਦੂ ਮਹਾਂਸਭਾ ਦਾ ਵੀ ਪਰ ਉਹਨਾਂ ਦੀ ਮਿਨਿਸਟਰੀ ਨੇ ਇਹ ਆਰਡਰ ਕੱਢਿਆ ਉਹਨਾਂ ਦੇ ਸਕੂਲ ਐਜੂਕੇਸ਼ਨ ਬੋਰਡ ਨੇ ਕਿ ਜੀ ਇਹ ਫਿਕਰਾ ਹਟਾ ਦਿਓ ਔਰ ਇੱਕ ਵਕੀਲ ਨੇ ਜਿਹੜਾ ਉਹ ਮਦਰਾਸ ਹਾਈ ਕੋਰਟ ਦੇ ਵਿੱਚ ਇਸ ਗੱਲ ਨੂੰ ਚੈਲੇਂਜ ਕੀਤਾ ਕਿ ਵੀ ਇਹ ਜਿਹੜੀ ਟਰੂਥ ਹੈ ਇਹਨੂੰ ਤੁਸੀਂ ਹੁਣ ਜਿਹੜੀ ਪੋਲੀਟੀਕਲ ਪਾਰਟੀ ਨੂੰ ਇਹ ਸੂਟ ਕਰਦਾ ਹੈ ਕਿ ਉਹ ਜੋ ਉਹਦੀਆਂ ਨੀਤੀਆਂ ਨੇ ਉਹ ਲੁਕੀਆਂ ਰਹਿਣ ਇਹਨੂੰ ਤੁਸੀਂ ਇਵੇਂ ਨਹੀਂ ਕਰ ਸਕਦੇ ਔਰ ਦੂਸਰੇ ਪਾਸੇ ਅਸੀਂ ਦੇਖ ਰਹੇ ਹਾਂ ਵੀ ਕਿਵੇਂ ਜਦੋਂ ਅਸੀਂ ਕਹਿੰਦੇ ਹਾਂ ਵੀ ਜਿਹੜਾ ਜੈਨੋਸਾਈਡ ਹੁੰਦਾ ਉਹ ਇਕੱਲਾ ਫਿਜ਼ੀਕਲ ਨਹੀਂ ਹੁੰਦਾ ਉਹਦੇ 'ਚ ਹਿਸਟਰੀ ਦਾ ਵੀ ਹੁੰਦਾ ਇਹ ਹਿਸਟਰੀ ਜੈਨੋਸਾਈਡ ਹੈ ਔਰ ਸਟੈਟਿਸਟੀਕਲ ਵੀ ਹੁੰਦਾ ਔਰ ਇੱਕ ਵੱਡੀ ਖਬਰ ਆਸਾਮ ਦੇ ਹਵਾਲੇ ਨਾਲ ਜਿਵੇਂ ਅਸੀਂ ਕਿਹਾ ਸੀ ਕਿ ਵੀ ਜਦੋਂ ਹੁਣ ਇਹਨਾਂ ਨੇ ਨੈਸ਼ਨਲ ਪਾਪੂਲੇਸ਼ਨ ਰਜਿਸਟਰੀ ਦੇ ਨਾਲ ਆਸਾਮ ਅਕੋਰਡ ਦੇ ਥੱਲੇ 1200 ਕਰੋੜ ਖਰਚ ਕੇ ਆਸਾਮ 'ਚ ਕਰਾਇਆ 19 ਲੱਖ 'ਚੋਂ 13 ਲੱਖ ਹਿੰਦੂ ਨਿਕਲੇ ਜਿਨ੍ਹਾਂ ਨੂੰ ਅਕੋਮੋਡੇਟ ਕਰਨ ਲਈ ਸਿਟੀਜ਼ਨਸ਼ਿਪ ਅਮੈਂਡਮੈਂਟ ਐਕਟ ਕੀਤਾ ਔਰ ਅੱਜ ਦੀ ਵੱਡੀ ਖਬਰ ਹੈ ਕਿ ਆਫਟਰ ਆਸਾਮ NRC ਨੈਸ਼ਨਲ ਰਜਿਸਟਰੇਸ਼ਨ ਆਫ ਸਿਟੀਜ਼ਨ ਡਾਟਾ ਗੋਜ਼ ਆਫਲਾਈਨ ਸੈਂਟਰ ਸੇਜ਼ ਵਿਲ ਰਿਜ਼ੋਲਵ ਟੈਕਨੀਕਲ ਇਸ਼ੂਜ਼ IT firm Wipro claims authorities didn't renew service contract. ਹੁਣ ਜਿਹੜਾ ਸਾਰਾ ਡਾਟਾ ਸੀ ਆਸਾਮ ਦਾ ਉਹ ਜ਼ਾਹਰ ਹੈ ਵਿਪਰੋ ਕੰਪਨੀ ਨੂੰ ਇਹਨਾਂ ਨੇ ਕੰਟਰੈਕਟ ਦਿੱਤਾ ਔਰ ਆਨਲਾਈਨ ਸੀ ਔਰ ਸਡਨਲੀ ਉਹ ਡਾਟਾ ਗਾਇਬ ਹੋ ਗਿਆ ਹੁਣ ਇਹ ਸੈਂਟਰ ਕਹਿ ਰਿਹਾ ਦਾ ਸੈਂਟਰ ਔਨ ਵੈਨਸਡੇ ਸੌਟ ਟੂ ਐਲੇ ਕੰਸਰਨਸ ਓਵਰ ਡਾਟਾ ਆਫ ਦਾ ਕੰਟੈਂਸ਼ੀਅਸ ਆਸਾਮ NRC ਗੋਇੰਗ ਆਫਲਾਈਨ ਅਸਰਟਿੰਗ ਦੈਟ ਦਾ ਡੋਜ਼ੀਅਰ ਇਜ਼ ਸੇਫ ਦੋ ਦੇਰ ਆਰ ਸਮ ਟੈਕਨੀਕਲ ਇਸ਼ੂਜ਼ ਵਾਇਲ IT ਮੇਜਰ Wipro said its service contract for the project was not renewed after it expired last October. ਜੀ ਹੁਣ ਅਕਤੂਬਰ ਤੱਕ ਹੋ ਚੁੱਕਾ ਸੀ ਔਰ ਉਹ ਕੰਟਰੈਕਟ ਹੀ ਇਹਨਾਂ ਨੇ ਅੱਗੋਂ ਨਹੀਂ ਕੀਤਾ ਔਰ ਉਹਨਾਂ ਨੇ ਹੁਣ ਉਹ ਡਾਟਾ ਉਹਦੇ ਚੁੱਕ ਲਿਆ ਇਹਦਾ ਮਤਲਬ ਇਹ ਹੈ ਕਿ ਵੀ ਇਹ ਹੁਣ ਸਟੈਟਿਸਟੀਕਲ ਜੈਨੋਸਾਈਡ ਕਰਨਗੇ ਉਸ ਡਾਟੇ ਨਾਲ ਕੀ ਹੈਰਾਫੇਰੀ ਕਰਨਗੇ ਕਿਉਂਕਿ ਗਵਰਨਮੈਂਟ ਵੈਬਸਾਈਟ ਜੇ ਉਹਨਾਂ ਨੇ ਕਿਉਂਕਿ ਮਿਲੀਅਨਸ ਆਫ ਲੋਕਾਂ ਦਾ ਡਾਟਾ ਹੈਂਡਲ ਕਰਨਾ ਇਹ ਕੋਈ ਕਿਸੇ ਨਾਈਵ ਦਾ ਕੰਮ ਤਾਂ ਹੈ ਨਹੀਂ ਇਹ ਤਾਂ ਕੰਟਰੈਕਟ ਸੀ ਉਹ ਕੰਟਰੈਕਟ ਇਹਨਾਂ ਨੇ ਵਿਦਡਰਾਅ ਕਰ ਲਿਆ ਉਹਨੂੰ ਰੀਨਿਊ ਨਹੀਂ ਕੀਤਾ ਔਰ ਅੱਗੋਂ ਜਿਹੜਾ ਉਹ ਉਹਨੂੰ ਲਾਈਨ ਤੋਂ ਵੀ ਹਟਾ ਦਿੱਤਾ ਸੋ ਇਸ ਲੈਵਲ ਦੇ ਉੱਤੇ ਬੇਈਮਾਨੀ ਚੱਲ ਰਹੀ ਔਰ ਉਸ ਸਭ ਦੇ ਉੱਤੇ ਜੇ ਟਰੰਪ ਦੀ ਵਿਜ਼ਿਟ ਜਿਹੜੀ ਡਿਊ ਹੈ ਆਉਣ ਵਾਲੇ ਦਿਨਾਂ 'ਚ ਉਹਦੇ 'ਚ ਉਸ ਕਿਸਮ ਦਾ ਹੀ ਮਾਈ ਫਰੈਂਡ ਮੋਡੀ ਐਂਡ ਇਹ ਉਹ ਹੁੰਦਾ ਤਾਂ ਉਹ ਵੀ ਸਰਟੀਫਿਕੇਟ ਚਾਹੁੰਦੇ ਨੇ ਇਸ ਗੱਲ ਦਾ ਕਿ ਜੋ ਕੁਛ ਅਸੀਂ ਕਰ ਰਹੇ ਹਾਂ ਉਹ ਬਿਲਕੁਲ ਜਾਇਜ਼ ਹੈ ਔਰ ਫਿਰ ਉਸ ਤੋਂ ਬਾਅਦ ਕੀ ਹੋਏਗਾ ਇਹਦਾ ਅੰਦਾਜ਼ਾ ਲਾਉਣਾ ਕੋਈ ਔਖਾ ਨਹੀਂ ਹੈ ਜੀ ਡਾਕਟਰ ਸਾਹਿਬ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਇੱਥੇ ਲੈਂਦੇ ਹਾਂ ਬ੍ਰੇਕ ਤੋਂ ਪਹਿਲਾਂ ਅਸੀਂ ਆਪਣੇ ਦਰਸ਼ਕਾਂ ਅਤੇ ਸਰੋਤਿਆਂ ਨੂੰ ਫਿਰ ਦੁਬਾਰਾ ਅਪੀਲ ਅਤੇ ਬੇਨਤੀ ਕਰਦੇ ਹਾਂ ਵਿਊਅਰਸ ਆ ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ TV84 ਮਨੁੱਖੀ ਹੱਕਾਂ ਦਾ ਪਹਿਰੇਦਾਰ ਹੈ TV84 ਸਿੱਖਾਂ ਕਸ਼ਮੀਰੀਆਂ ਅਤੇ ਭਾਰਤੀਆਂ ਨੌਰਥ ਈਸਟ ਸਟੇਟਾਂ ਦੇ ਲੋਕਾਂ ਦੇ ਸਵੈ ਨਿਰਣੇ ਦੇ ਹੱਕਾਂ ਦਾ ਹਾਮੀ ਹੈ ਅਸੀਂ ਚਾਹਾਂਗੇ ਕਿ ਤੁਸੀਂ TV84 ਦੀ ਚੜ੍ਹਦੀ ਕਲਾ ਲਈ ਵੱਧ ਤੋਂ ਵੱਧ ਡੋਨੇਟ ਕਰੋ ਡੋਨੇਟ ਕਰਨ ਲਈ ਸਾਡੀ ਵੈਬਸਾਈਟ TV84.tv ਤੇ ਜਾ ਕੇ ਪੇਪਲ ਦੀ ਵਰਤੋਂ ਕਰਕੇ ਵਨ ਟਾਈਮ ਡੋਨੇਟ ਕਰ ਸਕਦੇ ਹੋ ਮੰਥਲੀ ਡੋਨੇਟ ਵੀ ਕਰ ਸਕਦੇ ਹੋ ਤੁਸੀਂ TV84 ਦੇ ਨਾਮ ਤੇ ਚੈੱਕ ਬਣਾ ਕੇ ਸਾਨੂੰ ਮੇਲ ਵੀ ਕਰ ਸਕਦੇ ਹੋ ਸਾਡੇ ਇਸ ਪਤੇ ਤੇ
36-01 37th Avenue, Long Island City, New York 11101 USA. ਜਾਂ ਫਿਰ ਤੁਸੀਂ ਸਾਨੂੰ ਫੋਨ ਰਾਹੀਂ ਵੀ ਸੰਪਰਕ ਕਰ ਸਕਦੇ ਹੋ ਸਾਡੇ ਫੋਨ ਨੰਬਰ ਤੇ 5164060694. ਥੈਂਕ ਯੂ ਸੋ ਮਚ ਵਿਊਅਰਸ, ਤੁਸੀਂ ਸਾਡੇ ਨਾਲ ਇਸੇ ਤਰ੍ਹਾਂ ਹੀ ਬਨੇ ਰਹਿਣਾ। ਮਿਲਦੇ ਆਂ ਆਫਟਰ ਦਿਸ ਸ਼ਾਰਟ ਬ੍ਰੇਕ।